ਹੋਏ ਉਹੀ ਰੋਸ਼ਨਦਾਨ ਨੇ, ਉਹੀ ਉਹੀ ਡਾਕਾ ਨੇ, ਉਹੀ ਲਾਲ ਸੀ ਹੁਣ ਤੁਸੀਂ ਰੰਗ ਹੋ ਗਿਆ ਜੀ, ਇਹ ਲਾਲ ਫਿਰ ਲਾਲ ਕਰਾ ਦੇਣਾ ਮਹਿਸੂਸ ਕਰ ਰਹੇ ਬਾਬਾ ਜੀ ਘਰ ਦੇ ਕੇ ਕੀ ਮਹਿਸੂਸ ਕਰ ਰਹੇ? ਮਹਿਸੂਸ ਕਰ ਰਿਹਾ ਹਾਂ ਕਿ ਇਮੈਜੀਨੇਸ਼ਨ ਨਹੀਂ, ਮੇਰੀ ਮੈਮਰੀ ਜਿਹੜੀ ਆ ਉਹ ਰੀਅਲ ਹੈ, ਅਸਲੀਅਤ ਹੈ ਜਿਹੜੀ ਮੇਰੀ ਐਵੇਂ ਮਨ ਦੇ ਵਿੱਚ ਯਾਦਾਸ਼ਤ ਨਹੀਂ ਸੀ ਉਹ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲੋ ਵੀ ਦੋਸਤੋ ਲੈ ਕੇ ਹਾਜ਼ਰ ਹੋਏ ਅੱਜ ਇੱਕ ਹੋਰ ਨਵੀਂ ਵੀਡੀਓ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਪਿਆਰੇ ਚੈਨਲ ਜਿਹਦਾ ਨਾਮ ਹੈ ਰੀਅਲ ਰਿਐਕਸ਼ਨ, ਜਿੱਥੇ ਰਿਐਕਸ਼ਨ ਹਮੇਸ਼ਾ ਰੀਅਲ ਮਿਲਦੇ ਨੇ। ਅੱਜ ਜਿਹੜੀ ਵੀਡੀਓ ਇਹ ਵੀਡੀਓ ਦਾ ਸੈਕਿੰਡ ਪਾਰਟ ਹੈ, ਪਹਿਲਾਂ ਅਸੀਂ ਇਹ ਵੀਡੀਓ ਅਪਲੋਡ ਕਰ ਦਿੱਤੀ ਹੈ। ਇਹ ਵੀਡੀਓ ਹੈ ਪੰਜਾਬੀ ਲਹਿਰ ਚੈਨਲ ਦੀ, ਜਿੱਥੇ ਆਜ਼ਾਦੀ ਟਾਈਮ ਵਿਛੜ ਗਏ ਸੀ ਆਪਣੇ ਪਾਕਿਸਤਾਨ ਜਾਂ ਇੰਡੀਆ ਤੋਂ ਵਿਛੜ ਗਏ ਸੀ ਲੋਕ, ਉਹ ਆਪਣੇ ਜਿਹੜੇ ਵਤਨ ਦੁਬਾਰਾ ਜਾਂਦੇ ਨੇ, ਮਿਲਣ ਜਾਂਦੇ ਨੇ, ਉਹ ਵੀਡੀਓ ਜਿਹੜੀਆਂ ਇਹ ਅਪਲੋਡ ਕਰਦੇ ਨੇ। ਫਸਟ ਪਾਰਟ ਵਿੱਚ ਆਪਾਂ ਦੇਖਿਆ ਸੀ ਕਿ ਜਿਹੜੇ ਬਜ਼ੁਰਗ ਡਾਕਟਰ ਨੇ ਇਹ ਬਾਹਰੋਂ ਕੈਨੇਡਾ ਤੋਂ ਆ ਕੇ ਇੱਥੇ ਮਿਲਣ ਆਉਂਦੇ ਨੇ ਪਾਕਿਸਤਾਨ, ਜਿੱਥੇ ਇਹਨਾਂ ਨੇ ਪੜ੍ਹਾਈ ਕੀਤੀ, ਸਕੂਲ ਵਿੱਚ ਜਾਂਦੇ ਨੇ, ਉੱਥੇ ਬੂਟੇ ਲਾਉਂਦੇ ਨੇ, ਹੈ ਨਾ, ਅਤੇ ਡੋਨੇਸ਼ਨ ਵੀ ਕਰਦੇ ਆ। ਅਤੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਹੈ ਕਿ ਮੈਂ ਕਿੱਥੇ ਕਿੱਥੇ ਪੜ੍ਹਦਾ ਸੀ, ਮੈਂ ਕੀ ਕਰਦਾ ਸੀ, ਹੈ ਨਾ। ਤੁਸੀਂ ਇਹ ਪਾਰਟ ਜਾ ਕੇ ਦੇਖ ਸਕਦੇ ਹੋ। ਬਹੁਤ ਸਾਰੇ ਦੋਸਤਾਂ ਵੱਲੋਂ ਰਿਕੁਐਸਟ ਆ ਰਹੀ ਸਾਨੂੰ ਵੀ ਸੈਕਿੰਡ ਪਾਰਟ ਵੀ ਇਹਦਾ ਲੈ ਕੇ ਆਓ, ਅਤੇ ਕਾਫੀ ਦਿਨ ਤੁਸੀਂ ਕਮੈਂਟ ਰੀਡ ਕਰ ਰਹੇ ਸੀਗੇ, ਅਤੇ ਆਖਿਰ ਅੱਜ ਲੈ ਕੇ ਆਏ ਹਾਂ ਸੈਕਿੰਡ ਪਾਰਟ। 72 ਸਾਲਾਂ ਬਾਅਦ ਇਹ ਬਜ਼ੁਰਗ ਜਿਹੜੇ ਡਾਕਟਰ ਨੇ ਕੈਨੇਡਾ ਤੋਂ ਆਪਣੇ ਜਿਹੜਾ ਜੱਦੀ ਪੁਸ਼ਤੀ ਉਹਨਾਂ ਦਾ ਘਰ ਪਾਕਿਸਤਾਨ 'ਚ ਸੀਗਾ, ਉੱਥੇ ਆਏ ਨੇ। ਪਹਿਲਾਂ ਤੁਹਾਨੂੰ ਦੱਸ ਦਿੱਤਾ ਜਿਵੇਂ ਸਕੂਲੇ ਗਏ ਨੇ, ਸਾਰਾ ਸਟੋਰੀ, ਹੈ ਨਾ। ਅਤੇ ਆ ਜਾਓ ਹੁਣ ਅਗਲੀ ਸਟੋਰੀ ਦੇਖਦੇ ਹਾਂ, ਜਦੋਂ ਆਪਣੇ ਘਰ ਜਾਂਦੇ ਨੇ, ਆਪਣਾ ਘਰ ਦਾ ਜਿਹੜਾ ਮੇਨ ਗੇਟ ਖੋਲ੍ਹ ਕੇ ਆਪਣੇ ਅੰਦਰ ਜਾਂਦੇ ਨੇ, ਹੈ ਨਾ, ਅਤੇ ਉੱਥੇ ਜਾ ਕੇ ਕੀ ਵਾਕਿਆ ਪੇਸ਼ ਕਰਦੇ ਨੇ ਉਹ ਸਾਰਾ ਆਪਾਂ ਸੁਣਦੇ ਹਾਂ ਇਕੱਠੇ। ਆ ਜਾਓ ਵੀਡੀਓ ਕਰਦੇ ਹਾਂ ਸਟਾਰਟ। ਬਾਕੀ ਜਿਹੜੇ ਪਹਿਲੀ ਵਾਰੀ ਸਾਡੇ ਚੈਨਲ 'ਤੇ ਆਏ ਨੇ, ਉਹ ਸਾਰਾ ਚੈਨਲ ਸਬਸਕ੍ਰਾਈਬ ਕਰ ਲੈਣ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗ ਰਹੀਆਂ ਨੇ, ਅਤੇ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਆ ਜਾਓ ਵੀਡੀਓ ਕਰਦੇ ਹਾਂ ਸਟਾਰਟ। ਉੱਥੇ ਪਾਕਿਸਤਾਨ ਕਿੰਨੇ ਪਿਆਰ ਨਾਲ ਮਿਲਦੇ ਨੇ, ਕਿੰਨੇ ਪਿਆਰ ਨਾਲ, ਚਾਹੇ ਇਸ ਟਾਈਮ ਘਰ ਉਹਨਾਂ ਦਾ ਹੈ ਪਰ ਉਹ ਇੱਦਾਂ ਫੀਲ ਕਰਾਉਂਦੇ ਵੀ ਕਿ ਤੁਹਾਡਾ ਹੀ ਘਰ ਹੈ। ਮਤਲਬ ਇੱਜ਼ਤ ਮਾਣ ਪੂਰਾ ਕਰਦੇ ਨੇ, ਬੰਦੇ ਦਾ ਖਾਤਰਦਾਰੀ ਪੂਰੀ ਕਰਦੇ ਨੇ, ਬਹੁਤ ਪਿਆਰ ਦਿਖਾਉਂਦੇ ਨੇ। ਜਿਵੇਂ ਕੋਈ ਵੀ ਇੱਧਰੋਂ ਇੰਡੀਆ 'ਚੋਂ ਕੋਈ ਵੀ ਜਾਂਦਾ ਨਾ ਪਾਕਿਸਤਾਨ 'ਚ, ਪੂਰੀ ਇੱਜ਼ਤ ਮਾਣ ਕਰਦੇ ਨੇ ਉਹਦਾ। ਬਰਾਮਦਾ ਸੀ ਇਸੇ ਤਰ੍ਹਾਂ, ਪਿੱਛੇ ਕਮਰਾ ਸੀ, ਇੱਧਰ ਕੋਠੜੀ ਸੀ, ਇੱਧਰ ਆ ਬਰਾਮਦਾ ਸੀ, ਇਹ ਕਮਰਾ ਸੀ, ਇੱਕ ਪਿੱਛੇ ਕਮਰਾ ਸੀ, ਇੱਕ ਵੱਡਾ ਵੱਡਾ ਇਹ ਵੀ ਹੈ, ਇਹ ਵੀ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਦੇਖੋ ਤੁਸੀਂ ਜਿਹੜਾ ਜੱਦੀ ਪੁਸ਼ਤੀ ਘਰ ਸੀਗਾ ਸਰਦਾਰ ਜੀ ਦਾ ਉੱਥੇ, ਅਤੇ ਉਹਨਾਂ ਨੇ ਬੜੇ ਪਿਆਰ ਨਾਲ ਉੱਦਾਂ ਹੀ ਰੱਖਿਆ ਉਹਨੂੰ, ਮਤਲਬ ਕਿ ਮੋਡੀਫਾਈ ਨਹੀਂ ਕੀਤਾ ਕਰਨ ਨੂੰ, ਉਹ ਕਰ ਸਕਦੇ ਸੀਗੇ ਪਰ ਉਹਨਾਂ ਨੇ ਕਹਿੰਦੇ ਵੀ ਅਸੀਂ ਉੱਦਾਂ ਹੀ ਰੱਖਿਆ ਸਾਂਭ ਕੇ, ਅਤੇ ਕਹਿੰਦੇ ਵੀ ਰੰਗ ਚੇਂਜ, ਕੋਈ ਨਾ ਰੰਗ ਵੀ ਕਰਾ ਦਾਂਗੇ, ਰੰਗ ਵੀ ਚੇਂਜ ਕਰਾ ਦਿਆਂਗੇ। ਕੋਈ ਨਹੀਂ ਉਹ ਤਗੜਾ ਘਰ ਹੈ,
ਬਰਸਾਤੀ ਸੀ ਇਹਦੇ ਥੱਲੇ ਜਿਹੜਾ ਕਮਰਾ ਨਾ ਉੱਥੇ ਹੱਥ ਵਾਲਾ ਸੀ, ਇੱਕ ਵੱਡਾ ਜਿਹੜਾ ਕਮਰਾ ਉੱਥੇ ਹੱਥ ਵਾਲਾ ਸੀ, ਉਹ ਮੈਂ ਨਾ ਦੇਖੇ ਬਾਬਾ ਜੀ ਆਹ ਲਿਖਿਆ ਕੁਛ। ਜਦੋਂ ਪਹਿਲਾਂ ਪੁਰਾਣੇ ਘਰ ਹੁੰਦੇ ਸੀਗੇ ਨਾ, ਜਿਵੇਂ ਬਹੁਤ ਪੁਰਾਣੇ ਘਰ ਮੰਨ ਲਓ ਇੰਡੀਆ 'ਚ ਵੀ ਜਾਂ ਪਾਕਿਸਤਾਨ 'ਚ ਵੀ, ਉੱਥੇ ਜਦੋਂ ਘਰ ਬਣਾਉਂਦੇ ਸੀਗੇ, ਕਿਉਂਕਿ ਬਾਲਿਆਂ ਦੇ ਘਰ ਹੁੰਦੇ ਸੀ ਅਤੇ ਜਾਂ ਬਰੀਕ ਟੈਲਾਂ ਵਾਲੇ ਘਰ ਹੁੰਦੇ ਸੀਗੇ, ਠੀਕ ਹੈ, ਜਦੋਂ ਬਾਲੇ ਪਾਉਣੇ ਅਤੇ ਵਿੱਚ ਟੈਲਾਂ ਲਾਉਂਦੇ ਹੁੰਦੇ ਸੀਗੇ, ਉਹ ਟੈਲਾਂ ਥੱਲੇ ਨਾਮ ਲਿਖਦੇ ਹੁੰਦੇ ਸੀਗੇ, ਠੀਕ ਆ, ਘਰ ਦੇ ਬਜ਼ੁਰਗ ਦਾ ਨਾਮ ਲਿਖਤਾ ਜਾਂ ਕਿਸੇ ਬੱਚੇ ਦਾ ਨਾਮ ਲਿਖਤਾ, ਇੱਕ ਨਿਸ਼ਾਨੀ ਵਜੋਂ ਕਿ ਉਹਨਾਂ ਦਾ ਘਰ ਆ। ਸੋ ਇਹਨਾਂ ਨੇ ਵੀ ਮੈਨੂੰ ਲੱਗਦਾ ਉਹਨਾਂ ਦਾ ਨਾਮ ਲਿਖਿਆ। ਕੀ ਮਹਿਸੂਸ ਕਰ ਰਹੇ ਬਾਬਾ ਜੀ ਘਰ ਦੇ ਕੇ, ਕੀ ਮਹਿਸੂਸ ਕਰ ਰਹੇ? ਮਹਿਸੂਸ ਕਰ ਰਿਹਾ ਕਿ ਇਹ ਇਮੈਜੀਨੇਸ਼ਨ ਨਹੀਂ, ਮੇਰੀ ਮੈਮਰੀ ਜਿਹੜੀ ਆ ਉਹ ਰੀਅਲ ਹੈ, ਅਸਲੀਅਤ ਹੈ ਜਿਹੜੀ ਮੇਰੀ ਐਵੇਂ ਮਨ ਦੇ ਵਿੱਚ ਯਾਦਾਸ਼ਤ ਨਹੀਂ ਸੀ, ਉਹ ਇੱਕ ਕਿਸਮ ਦੀ ਅਸਲੀਅਤ ਵਿੱਚ ਬਦਲ ਗਈ। ਇਹਨਾਂ ਨੇ ਬਹੁਤ ਸੋਹਣਾ ਮੇਨਟੇਨ ਕਰਕੇ ਜਿੰਨਾ ਹੋ ਸਕਦਾ ਸੀ ਉਹਦੇ ਨੂੰ ਜ਼ਿਆਦਾ ਮੇਨਟੇਨ ਕਰਕੇ ਰੱਖਿਆ, ਨਹੀਂ ਤਾਂ ਰਹਿਣਾ ਨਹੀਂ ਸੀ। ਬਾਬਾ ਜੀ ਗਾਇਬ ਹੋ ਗਈਆਂ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਆਪ ਸਭ ਜਾਣਦੇ ਹੋ ਕਿ ਪੰਜਾਬੀ ਲਹਿਰ ਤੁਹਾਨੂੰ ਵੱਖ ਵੱਖ ਪਿੰਡਾਂ ਨਾਲ ਜੋੜਦੀ ਹੈ, ਉਹਨਾਂ ਪੰਜਾਬੀ ਵੀਰਾਂ ਨੂੰ ਜਿੱਥੇ ਆਪਣਾ ਇਤਿਹਾਸ ਛੁਪਿਆ ਹੁੰਦਾ ਹੈ। ਔਰ ਇਸੇ ਹੀ ਇਤਿਹਾਸ ਰਾਹੀਂ, ਇਸੇ ਹੀ ਯਾਦਾਂ ਰਾਹੀਂ ਔਰ ਇਸੇ ਹੀ ਪਿਆਰ ਮੁਹੱਬਤ ਰਾਹੀਂ ਅੱਜ ਅਸੀਂ ਇੱਕ ਹੋਰ ਕਹਾਣੀ ਦੇ ਨਾਲ ਨਾਲ ਤੁਰ ਕੇ ਆਏ ਹਾਂ। 254 ਆਰਬੀ ਜੋ ਪਿੰਡ ਹੈ ਸਾਡੇ ਨਾਲ, ਸਾਡੇ ਵੀਰ ਹਰਪਿੰਦਰ ਰੰਧਾਵਾ ਜੀ, ਅੱਜ ਸਾਨੂੰ ਮੌਕਾ ਮਿਲਿਆ ਉਹਨਾਂ ਦੀ ਮੇਜ਼ਬਾਨੀ ਕਰਨ ਦਾ। ਔਰ ਨਾਲ ਦੇ ਨਾਲ ਸਾਡੇ ਵਾਸਤੇ ਬਹੁਤ ਹੀ ਵੱਡੀ ਗੱਲ ਕਿ ਉਹਨਾਂ ਦੇ ਫਾਦਰ ਇਨ ਲਾਅ ਉਹ ਆਪਣੇ ਨਾਲ ਲੈ ਕੇ ਆਏ ਉਹਨਾਂ ਨੂੰ ਪਿੰਡ ਵਿਖਾਉਣ ਵਾਸਤੇ, ਔਰ ਉਹ ਅੱਜ ਸਾਡੇ ਨਾਲ ਬੈਠੇ ਨੇ। ਅੱਜ ਅਸੀਂ ਇਹਨਾਂ ਦੇ ਪਿੰਡ ਦੇ ਵਿੱਚ ਆਏ ਹਾਂ। ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜੋ ਸਾਡੇ ਵਾਸਤੇ ਬਹੁਤ ਮਹਾਨਤਾ ਰੱਖਦੀਆਂ ਨੇ, ਕਿਉਂਕਿ ਉਹਨਾਂ ਦਾ ਘਰ ਬਿਲਕੁਲ ਉਸੇ ਹੀ ਤਰ੍ਹਾਂ ਹੈ ਔਰ ਜੋ ਇਸ ਘਰ ਦੇ ਵਿੱਚ ਰਹਿੰਦੇ ਨੇ ਉਹ ਉੱਥੋਂ ਵੀ ਪਿਆਰੇ ਲੋਕ ਨੇ। ਆਓ ਇਹ ਸਾਰੀਆਂ ਚੀਜ਼ਾਂ ਦੀ ਸਾਂਝ ਤੁਹਾਡੇ ਨਾਲ ਪਾਉਂਦੇ ਹਾਂ, ਨਾਲ ਦੇ ਨਾਲ ਇਹਨਾਂ ਦੀ ਜੀਵਨੀ ਬਾਰੇ ਇਹਨਾਂ ਕੋਲ ਜਾਣਦੇ ਹਾਂ। ਸਾਡੇ ਨਾਲ ਮੌਜੂਦ ਨੇ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ? ਕੋ ਬਿਲਕੁਲ ਤੁਹਾਨੂੰ ਵੇਖ ਕੇ ਖੁਸ਼ ਹੋ ਗਈ। ਅੱਜ ਤੁਸੀਂ 71-72 ਸਾਲਾਂ ਬਾਅਦ ਹਾਂਜੀ ਆਪਣੇ ਉਸ ਘਰ 'ਚ ਆਏ ਹੋ ਜਿੱਥੇ ਤੁਹਾਡਾ ਜਨਮ ਹੋਇਆ ਸੀ, ਕਿਸ ਤਰ੍ਹਾਂ ਫੀਲ ਕਰ ਰਹੇ? ਮੈਂ ਦੱਸ ਨਹੀਂ ਸਕਦਾ, ਮਨ ਦੇ ਵਿੱਚ ਇੱਕ ਬੜਾ ਕੁਲੈਕਸ਼ਨ ਆਫ ਇਮੋਸ਼ਨ ਹੈ। ਅੱਛਾ, ਅਤੇ ਉਹਦਾ ਵੱਡੀ ਗੱਲ ਇਹ ਹੈ ਕਿ ਇਹ ਜਿਹੜੀ ਮੇਰੀ ਯਾਦ ਸੀ, ਪਹਿਲਾਂ ਸਿਰਫ ਯਾਦ ਸੀ, ਸੁਪਨਿਆਂ 'ਚ ਮੈਂ ਇੱਥੇ ਆਉਂਦਾ ਸੀ ਜੀ ਜੀ, ਅਤੇ ਉਹ ਅਸਲੀਅਤ ਹੈ ਜੀ। ਇਹ ਅਤੇ ਇਹਦਾ ਇਹਦੀ ਇਹਦੇ ਮੁਹਾਫਿਜ਼ ਜਿਹੜੇ ਨੇ ਉਹ ਭਾਈ ਸਾਹਿਬ ਨੇ, ਜਿਨ੍ਹਾਂ ਨੇ ਖਾਲ ਸਾਹਿਬ, ਜਿਨ੍ਹਾਂ ਨੇ ਇਹ ਸਾਰਾ ਕੁਛ ਸਾਂਭ ਕੇ ਰੱਖਿਆ ਔਰ ਬੜੀ ਚੰਗੀ ਤਰ੍ਹਾਂ ਕਰ ਪ੍ਰਜ਼ਰਵ ਕੀਤਾ ਹੈ। ਅੱਛਾ, ਅਤੇ ਸਫਾ ਉਸੇ ਤਰ੍ਹਾਂ ਹੈ, ਰੋਸ਼ਨਦਾਨ ਉਸੇ ਤਰ੍ਹਾਂ ਹੈ, ਉੱਥੇ ਬਰਸਾਤੀਆਂ ਜਿਹੜੀਆਂ ਨੇ ਜਿਸ ਤਰ੍ਹਾਂ ਦੀਆਂ ਪਹਿਲਾਂ ਸਨ ਉਸੇ ਤਰ੍ਹਾਂ ਦੀਆਂ ਨੇ। ਅੱਛਾ, ਤੁਹਾਡੇ ਘਰ 'ਚ ਇੱਥੇ ਹੋਰ ਕੌਣ ਕੌਣ ਰਹਿੰਦੇ ਸੀਗੇ? ਇਸ ਘਰ ਦੇ ਵਿੱਚ ਮੈਂ, ਅੱਛਾ, ਭਾਈ ਸਾਹਿਬ ਬਾਬਾ ਸਿੰਘ ਸਾਡੇ ਨਾਲ ਰਹਿਦਾ ਹੋ ਗਏ ਸਨ ਜੀ ਜੀ, ਉਹਨਾਂ ਦਾ ਉਹਨਾਂ ਦੀ ਸਾਡੀ ਪਰਿਵਾਰ, ਉਹਨਾਂ ਦੀ ਵਾਈਫ ਜੀ ਜੀ, ਉਹਨਾਂ ਦੇ ਦੋ ਬੱਚੇ ਉਹ ਇੱਥੇ ਰਹਿੰਦੇ ਸਨ। ਅੱਛਾ, ਅਤੇ ਇੱਥੇ ਮੈਂ ਸਾਂ। ਅੱਛਾ, ਅਤੇ ਮੇਰੀ ਪਹਿਲਾਂ ਵਾਲਦਾ ਸੀ ਉਹ ਵੀ ਫੌਤ ਹੋ ਗਿਆ, ਅਤੇ ਫਿਰ ਮੇਰੀਆਂ ਦੋ ਭੈਣਾਂ ਸਨ, ਉਹਨਾਂ ਤੋਂ ਇੱਕ ਫੌਤ ਹੋ ਗਈ ਛੋਟੀ, ਇੱਥੇ ਰਹਿੰਦੀ ਸੀ ਜੀ। ਫਿਰ ਜਦੋਂ ਮਾਤਾ ਪਿਤਾ ਦੋਨੋਂ ਹੀ ਰੱਬ ਨੂੰ ਪਿਆਰੇ ਹੋ ਗਏ, ਸਾਡੇ ਕੋਲ ਸਾਡਾ ਘਰ ਦਾ ਸਾਰਾ ਬੰਦੋਬਸਤ ਸਾਡੀ ਭੂਆ ਜੀ ਨੇ ਚਲਾਇਆ। ਅੱਛਾ, ਕਿੰਨੇ ਸਾਲ ਤੁਸੀਂ ਇੱਥੇ ਰਹੇ ਹੋ ਇਸ ਪਿੰਡ ਦੇ ਵਿੱਚ? ਇਸ ਪਿੰਡ 'ਚ ਮੈਂ ਉਹ 17 ਸਾਲ ਹੀ ਇੱਥੇ ਹੀ ਰਿਹਾ। 17 ਸਾਲ ਇੱਥੇ ਗੁਜ਼ਾਰੇ। ਅਤੇ ਸਕੂਲ ਇੱਥੇ ਤੁਸੀਂ ਸਕੂਲ ਕਿਹੜੇ ਪਿੰਡ ਦੇ ਵਿੱਚ ਪੜ੍ਹੇ ਹੋ? ਸਕੂਲ ਪ੍ਰਾਇਮਰੀ ਸਕੂਲ ਲੰਮਾ ਪਿੰਡ ਸੀ। ਅੱਛਾ, ਲੰਮਾ ਪਿੰਡ। ਅਤੇ ਫਿਰ ਉਸ ਤੋਂ ਬਾਅਦ ਡਿਸਟ੍ਰਿਕਟ ਲੋਅਰ ਮਿਡਲ ਸਕੂਲ ਸੀ, ਡਿਸਟ੍ਰਿਕਟ ਮਿਡਲ ਸਕੂਲ, ਮਿਡਲ ਸਕੂਲ, ਉਹ ਐਂਗਲੋ ਵਰਨੈਕੂਲਰ ਸੀ। ਅੱਛਾ ਅੱਛਾ, ਉਹਦੇ ਵਿੱਚ 5th to 8th ਤੱਕ ਰਹੇ। ਅੱਛਾ, 5th to 8th। ਉਸ ਤੋਂ ਬਾਅਦ 2 ਸਾਲ ਜ਼ਮੀਂਦਾਰ ਪੜ੍ਹਿਆ। ਅੱਛਾ, ਇੱਥੋਂ ਮੈਟ੍ਰਿਕੁਲੇਸ਼ਨ ਕਰਕੇ ਮੈਂ ਫਿਰ ਖਾਲਸਾ ਕਾਲਜ ਅੰਮ੍ਰਿਤਸਰ ਚਲਾ ਗਿਆ। ਅੱਛਾ, ਉੱਥੇ ਮੈਂ ਫਸਟ ਈਅਰ 'ਚ ਪੜ੍ਹਦਾ ਸਾਂ ਜਦੋਂ ਪਾਕਿਸਤਾਨ ਬਣਿਆ। ਅੱਛਾ, ਦੇਖ ਲਓ ਇਸ ਉਮਰ 'ਚ ਵੀ ਇਹਨਾਂ ਦੀ ਯਾਦਾਸ਼ਤ ਕਿੰਨੀ ਤੇਜ਼ ਹੈ। ਬਹੁਤ ਜ਼ਿਆਦਾ ਤੇਜ਼ ਹੈ ਉਹਨਾਂ ਨੂੰ,
72 ਸਾਲ ਪੁਰਾਣੀਆਂ ਗੱਲਾਂ ਯਾਦ ਨੇ ਸਾਲ 72 ਸਾਲ ਬਾਅਦ ਗਏ ਨੇ ਉੱਥੇ ਤਾਂ ਪੁਰਾਣੀਆਂ ਗੱਲਾਂ ਸਾਰੀਆਂ ਯਾਦ ਨੇ ਬਚਪਨ ਦੀਆਂ ਸਾਰੀਆਂ ਯਾਦ ਨੇ ਜਦੋਂ ਇੰਡੀਆ ਪਾਕਿਸਤਾਨ ਦੀ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੀ ਵੰਡ ਹੋਈ ਨਾ ਉਦੋਂ ਦੀਆਂ ਉਹਨਾਂ ਨੂੰ ਸਾਰੀਆਂ ਗੱਲਾਂ ਯਾਦ ਉਹੀ ਦੱਸਣਦੇ ਨੇ ਕਿ ਜਦੋਂ ਵੰਡ ਹੋਈ ਨਾ 1947 'ਚ ਉਦੋਂ ਉਹ ਕਾਲਜ ਅੰਮ੍ਰਿਤਸਰ ਜਿਹੜਾ ਕਾਲਜ ਆ ਇੰਡੀਆ 'ਚ ਖਾਲਸਾ ਕਾਲਜ ਉੱਥੇ ਸਟੱਡੀ ਕਰ ਰਹੇ ਸੀਗੇ ਫਸਟ ਈਅਰ 'ਚ ਅਤੇ ਕਮਾਲ ਦੀ ਗੱਲ ਆ ਯਾਦ ਅਸ ਕਿੰਨੀ ਤਗੜੀ ਆ। ਅੱਛਾ ਜੀ, ਇੱਥੇ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਮੁਸਲਮਾਨ ਘਰਾਣੇ ਸੀ ਔਰ ਕਿੰਨੇ ਸਿੱਖ ਘਰ ਸੀ? ਸਿੱਖ ਘਰ ਸਿਰਫ ਤਿੰਨ ਸਨ। ਅੱਛਾ, ਇੱਕ ਸਾਡਾ ਸੀ। ਅੱਛਾ, ਇੱਕ ਵਿਛੋਏ ਵਾਲੇ ਸਰਦਾਰ ਮੰਗਲ ਸਿੰਘ ਉਹ ਸਾਲ ਦਾ ਸੀ। ਅੱਛਾ, ਉਹਨਾਂ ਦਾ ਸੀ। ਇੱਕ ਚੀਚੇ ਵਾਲੇ ਜਿਹੜੇ ਉਹਦਾ ਨਾਂ ਸਰਦਾਰ ਚੰਦਾ ਸਿੰਘ ਸੀ, ਉਹਦੇ ਪੁੱਤਰ ਸਿੰਘ। ਅੱਛਾ, ਉਹਨਾਂ ਸਾਰੇ ਇਹਨਾਂ ਘਰਾਂ ਦੇ ਪੰਜ ਪੰਜ ਮਰਬੇ ਜ਼ਮੀਨ ਸੀ। ਅੱਛਾ, ਪੰਜ ਪੰਜ ਮਰਬੇ ਜ਼ਮੀਨ ਇਹ 15 ਮਰਬੇ ਗਵਰਨਮੈਂਟ ਨੇ ਇਹ ਜਿਹੜੀ ਚੱਕ ਬੰਨਣ ਲਈ ਸਾਨੂੰ ਜ਼ਮੀਨ ਨਹੀਂ ਸੀ ਦਿੱਤੀ। ਆਬਾਦ ਕਰਨ ਆਪਣੀ ਜ਼ਮੀਨ ਦੇ ਵਿੱਚ ਬਦਲਦਾ ਸੀ। ਤਿੰਨਾਂ ਘਰਾਂ ਨੇ ਜਿੱਥੇ ਜ਼ਮੀਨ ਲੱਗਦੀ ਸੀ ਨਾ। ਅੱਛਾ, ਉੱਥੇ ਅਤੇ ਆਹ ਜਿਹੜਾ ਥਾਂ ਹੈ ਬਾਕੀ ਪਿੰਡ ਨਾਲ ਉੱਚਾ ਹੋ ਗਿਆ ਸੀ। ਅੱਛਾ ਜੀ, ਬਿਲਕੁਲ ਉੱਚਾ ਸੀ। ਅਤੇ ਇੱਥੇ ਜਿਹੜੇ ਘਰ ਮੁਸਲਮਾਨਾਂ ਦੇ ਸਨ ਬਹੁਤੀ ਆਬਾਦੀ ਤਾਂ ਉਹਨਾਂ ਦੀ ਸੀ। ਅੱਛਾ, ਮੁਸਲਮਾਨ ਦੇ ਕਿੰਨੇ ਘਰ ਸੀ? ਮੁਸਲਮਾਨਾਂ ਦੇ ਹੁਣ ਮੈਨੂੰ ਚੰਗੀ ਤਰ੍ਹਾਂ ਮੈਂ ਦੱਸ ਨਹੀਂ ਸਕਦਾ, ਮੇਰਾ ਫਿਰ ਘੱਟ ਤੋਂ ਘੱਟ 35-40 ਘਰ ਹੋਣ। ਅੱਛਾ, ਤੁਹਾਡਾ ਜਨਮ 1930 ਦੇ ਵਿੱਚ? 1930 ਦੇ ਵਿੱਚ। ਅੱਛਾ ਅੱਛਾ, ਅਤੇ ਇੱਥੇ ਵੈਸੇ ਆਪਣੇ ਕੋਈ ਤੁਹਾਡੇ ਯਾਰ ਬੇਲੀ ਬਚਪਨ ਦੇ ਕੋਈ ਦੋਸਤ ਇੱਥੇ ਜਿਹਨਾਂ ਦੇ ਨਾਮ ਤੁਸੀਂ ਜਾਣਦੇ ਹੋ? ਉਹ ਜਾਣਦੇ ਜਿਹੜੇ ਮੇਰੀ ਉਮਰ ਦੇ ਮੁੰਡੇ ਉਹ ਜਿਹੜੇ ਸਾਡੇ ਇੱਥੇ ਕੰਮ ਕਰਦੇ ਸਨ ਜੀ ਲੋਕ ਸਾਡੇ ਨਾਲ, ਉਹਨਾਂ ਦੇ ਜਿਹੜੀ ਔਲਾਦ ਹੈ ਜਾਂ ਮਿਸਤਰੀਆਂ ਦੇ ਮੁੰਡੇ ਉਹ ਮੇਰੇ ਯਾਰ ਬੇਲੀ ਸਨ। ਸਿੱਖਾਂ ਦੇ ਮੁੰਡੇ ਮੇਰੇ ਨਾਲੋਂ ਤਕਰੀਬਨ ਸਿੱਖਾਂ ਦੇ ਵਿੱਚ ਵੱਡੇ ਸਨ। ਉਹਨਾਂ ਵਿੱਚੋਂ ਇੱਕ ਸੀ ਸਰਦਾਰ ਹਰੀ ਸਿੰਘ ਦਾ ਪੁੱਤਰ ਮੋਹਨ ਸਿੰਘ, ਉਹ ਹੁਣ ਇੰਡੀਆ ਵਿੱਚ ਹੈ, ਉਹ ਵੀ ਸਿੱਖਾਂ ਦੇ ਵਿੱਚ। ਅਤੇ ਸਾਡੇ ਰਿਲੇਸ਼ਨ ਬੜੇ ਸੋਹਣੇ ਸਨ। ਮੇਰੇ ਬਾਪੂ ਜੀ ਜਿਹੜੇ ਸਨ ਉਹ ਸਾਰੇ ਪਿੰਡ ਦੇ ਪਿਤਾ ਸਮਾਨ ਸਨ। ਅੱਛਾ, ਉਹ ਸਾਰਿਆਂ ਦੇ ਕੰਮ। ਕੀ ਨਾਮ ਸੀ ਉਹਨਾਂ ਦਾ? ਸਰਦਾਰ ਨਾਰਾਇਣ ਸਿੰਘ। ਸਰਦਾਰ ਨਾਰਾਇਣ ਸਿੰਘ, ਠੀਕ ਠੀਕ ਠੀਕ। ਉਹਨਾਂ ਨੂੰ ਉਹਨਾਂ ਆਪਣਾ ਪੈਸਾ ਮਿਲੇ ਸਨ, ਦੱਸਦੇ ਸਨ ਜਦੋਂ ਉਹਨਾਂ ਦਾ ਅੰਤਕਾਰ ਹੋਇਆ ਉਹ ਬੈਠਾ ਉੱਦਣ ਜਦੋਂ ਉਹ ਗੁਜ਼ਰੇ ਨੇ ਉਹਨਾਂ ਨੂੰ ਆਹ ਕੋਈ ਹੋ ਗਿਆ ਸੀ ਜਿਸ ਤਰ੍ਹਾਂ ਇਨਫੈਕਸ਼ਨ ਹੁੰਦੀ ਆ ਨਾ ਇਨਫਲੂਐਂਜ਼ਾ ਜਿਹੜਾ ਗਲ ਡਾਕਟਰ ਦੇ ਸਾਹ ਲੈਣਾ ਮੁਸ਼ਕਿਲ ਹੋ ਗਿਆ ਸੀ। ਉਹ ਹੌਲੀ ਹੌਲੀ ਉਦੋਂ ਐਂਟੀਬਾਇਓਟਿਕਸ ਨਹੀਂ ਸੀ ਹੁੰਦੀਆਂ, ਉਹ ਹੌਲੀ ਹੌਲੀ ਤਕਰੀਬਨ ਉਹ ਹੀ ਉਹਨਾਂ ਨੂੰ ਇਨਫੈਕਸ਼ਨ ਵੱਧਦਾ ਗਿਆ ਉੱਦਾਂ ਉਸ ਵੇਲੇ ਇੱਥੇ ਸਾਰੇ ਆ ਰਹੇ ਸੀ। ਇਹ ਜਿਹੜੇ ਮੁਸਲਮਾਨ ਸਨ ਇਹ ਸਾਡੇ ਪਿਛਲੇ ਜਿਹੜੇ ਪਿੰਡ ਸਨ ਜਿੱਥੋਂ ਜਿੱਥੋਂ ਅਸੀਂ ਉੱਠ ਕੇ ਬਾਹਰ ਬਣਨ ਆਏ ਹਾਂ ਉਹਨਾਂ ਪਿੰਡਾਂ ਦੇ ਵਿੱਚ ਉਹ ਲਿਆਂਦੇ ਹੋਏ ਸਨ। ਉਹਨਾਂ ਦੇ ਨਾਲ ਲਾਇਲਟੀ ਸੀ, ਉਹ ਸਾਡਾ ਕੰਮ ਵੀ ਕਰਦੇ ਸਨ, ਜੇ ਕਿਸੇ ਨਾਲ ਲੜਾਈ ਕਰਨਾ ਹੋਵੇ ਤਾਂ ਟਾਈਮ ਥੋੜ੍ਹਾ ਵੀ ਉਹ ਸਾਡੇ ਹੱਥ ਵਿੱਚ ਚਲਾ ਦਿੰਦੇ ਸੀ। ਠੀਕ ਠੀਕ ਠੀਕ। ਵੈਸੇ ਕੋਈ ਨਾਮ ਜ਼ਿਹਨ ਦੇ ਵਿੱਚ ਹੈ ਕੋਈ ਪੁਰਾਣਾ ਯਾਰ ਜਿਗਰੀ ਯਾਰ ਕੋਈ ਘਰ ਦੇ ਲਾਗੇ ਰਹਿੰਦਾ ਹੋਇਆ ਹੋਵੇ? ਘਰ ਦੇ ਲਾਗੇ ਉਹ ਮਨਮੋਹਨ ਸਿੰਘ ਸੀ, ਉਹ ਸਾਲ ਦੇ ਵਿੱਚ ਕੁਝ 3-4 ਮਹੀਨੇ ਰਹਿੰਦਾ ਸੀ। ਨਹੀਂ, ਮੈਂ ਮੁਸਲਮਾਨ ਵੀਰਾਂ ਦੀ ਗੱਲ ਕਰ ਰਿਹਾ। ਮੁਸਲਮਾਨਾਂ ਦੇ ਵਿੱਚੋਂ ਇੱਕ ਜਿਹੜੇ ਸ਼ਾਇਕ ਸਨ ਜੁਲਾਈ ਜੁਲਾਈ ਠੀਕ ਠੀਕ ਇੱਥੇ
ਉਹਨਾਂ ਦਾ ਵੱਡੇ ਭਰਾ ਦਾ ਨਾਂ ਬੂਟੀ ਸੀ, ਉਸ ਤੋਂ ਛੋਟਾ ਸੁਹਾਵਾ ਸੀ, ਸੁਹਾਵਾ ਅਤੇ ਬੂਟੀ ਅਤੇ ਉਹਦਾ ਭਰਾ ਸੀ, ਉਹਦਾ ਮੈਨੂੰ ਨਾਂ ਭੁੱਲ ਗਿਆ, ਉਹਨਾਂ ਦਾ ਬੱਚਾ ਵੱਡਾ, ਉਹ ਕੁਰਾਨ ਖਾਨੀ ਕਰਦਾ ਸੀ, ਜਦੋਂ ਕੋਈ ਗੁਜ਼ਰ ਜਾਂਦਾ ਸੀ ਨਾ ਉਸ ਪੂਰੇ ਕੁਰਾਨ ਦਾ ਪਾਠ ਕਰਦੇ ਸੀ, ਉਹ ਕਰਦਾ ਹੁੰਦਾ ਸੀ। ਫਿਰ ਇੱਕ ਚੰਗੇ ਯਾਰ ਜਿਹੜੇ ਬਣੇ ਨੇ, ਉਹ ਇੱਥੇ ਇੱਕ ਮੁਸਲਮਾਨ ਲੋਹਾਰ ਹੁੰਦਾ ਸੀ, ਉਹਨਾਂ ਦਾ ਉਹਨਾਂ ਦੇ ਤਿੰਨ ਪੁੱਤਰ ਸਨ ਜੀ ਜੀ, ਇੱਕ ਅਬਦੁਲ ਗਨੀ, ਉਸ ਤੋਂ ਛੋਟਾ ਸੀ ਰਾਮ ਰਸੂ, ਉਸ ਤੋਂ ਸਾਰੇ ਨਾਲੋਂ ਛੋਟਾ ਜਿਹੜਾ ਸੀ ਉਹਦਾ ਪੂਰਾ ਨਾਮ ਪਤਾ ਨਹੀਂ ਕੀ, ਉਹ ਸਾਡੇ ਦੀਨਾ ਕਹਿੰਦੇ ਸੀ, ਇਬਰਾਹਿਮ, ਇਬਰਾਹਿਮ ਬੂਟਾ ਸੀ ਨਾ, ਉਹਦੇ ਛੋਟੇ ਪੁੱਤਰ ਦਾ ਨਾਮ ਹਾਂਜੀ। ਅੱਛਾ, ਫਿਰ ਨਾਈਆਂ ਦੇ ਮੁੰਡਿਆਂ ਦੇ ਵਿੱਚੋਂ ਖੁਰਸ਼ੀਦ ਸੀ, ਖੁਰਸ਼ੀਦ ਉਹ ਮੇਰੇ ਨਾਲ ਘੁਲਦੇ ਰਹੇ, ਉਹ ਸਾਰਾ ਕੁਛ ਨਹਿਰ ਤੇ ਨਹਾਉਂਦੇ ਸਨ ਤੇ ਕਾਵਾਂ ਦੇ ਆਂਡੇ ਕਿੱਕਰਾਂ ਤੋਂ ਲਾਉਂਦੇ ਸਨ। ਗੱਡੇ ਦਾ ਜਿਹੜਾ ਸਾਡਾ ਆਪਣਾ ਗੱਡਾ ਟੁੱਟ ਗਿਆ, ਉਹ ਗੱਡਾ ਅਸੀਂ ਖਰੀਦਿਆ ਜਿਹੜਾ ਚੌਦਵੀਂ ਬੂਟਾ ਸੀ ਉਹਦੇ ਛੋਟੇ ਭਰਾ ਕੋਲ, ਤੇ ਉਹਦਾ ਉਹਨਾਂ ਦਾ ਜਿਹੜਾ ਪਿਓ ਸੀ ਚੌਦਵੀਂ ਮੁਹੰਮਦ ਬਖਸ਼, ਉਹਨੇ ਆਖਿਆ ਵੀ ਪੁੱਤਰ ਦੇ ਦਿਓ, ਵਾਜਬ ਕੀਮਤ ਦੇ ਉੱਤੇ ਉਹਨਾਂ ਕੋਲੋਂ ਗੱਡਾ ਲੈ ਗੱਡਾ ਲੈ ਲਿਆ। ਉਸ ਗੱਡੇ ਦੇ ਵਿੱਚ ਦੋ ਘਰ ਸਾਂ, ਅਸੀਂ ਇੱਕ ਸਾਡੇ ਚਾਚਾ ਜੀ ਦਾ, ਤੁਹਾਨੂੰ ਪਤਾ ਵੀ ਸਮਾਨ ਕਿੰਨਾ ਗੱਡੇ ਦਾ ਕਿੰਨਾ ਆ ਜਾਣਾ, ਉੱਥੇ ਅਸੀਂ ਆਪਣਾ ਰਾਸ਼ਨ ਅਤੇ ਜਿਹੜੇ ਬਲਦ ਸਨ ਉਹਨਾਂ ਲਈ ਰਾਸ਼ਨ, ਇਹਨਾਂ ਨੇ ਸਾਨੂੰ ਮੋਕੜਾ ਮਿਲਿਆ, ਗੁੜ ਦਲੀਆ ਡਲ ਕੇ ਹੋਰ ਚੰਗੀਆਂ ਚੰਗੀਆਂ ਚੀਜ਼ਾਂ ਉਹਨਾਂ ਦੀ ਖੁਰਾਕ ਲਈ ਬੰਨ ਕੇ ਆਪਣੇ ਨਾਲ ਲੈ ਗਏ, ਬੰਨ ਕੇ ਨਾਲ ਲੈ ਗਏ। ਅੱਛਾ, ਕੁਛ ਨਾਲ ਅਸੀਂ ਜਿਹੜੀਆਂ ਬਹੁਤ ਵੈਲਿਊਬਲ ਚੀਜ਼ਾਂ ਸਨ ਉਹ ਲੈ ਲਈਆਂ, ਬਾਕੀ ਜਿਹੜੀਆਂ ਸਨ ਘਰ ਦੇ ਵਿੱਚ ਖੇਸ ਚਿੱਟਈਆਂ ਨਿਕਸੋਕ ਹੁੰਦਾ ਹੈ ਨਾ ਜੀ ਜੀ, ਬਾਕੀ ਰਿਸ਼ਤੇ ਹੁੰਦੇ ਨੇ, ਗੋਹਾ ਹੁੰਦਾ ਉਹਦਾ, ਬਣੀਆਂ ਹੁੰਦੀਆਂ ਨੇ, ਉਹ ਅਸੀਂ ਉਹ ਜਿਹੜਾ ਚੌਦਵੀਂ ਬੂਟਾ ਹੈ ਉਹਦਾ ਸਾਲਾ ਇੱਥੇ ਪਿੱਛੇ ਸਾਡੀ ਜਿਹੜੀ ਬੈਠਕ ਹੁੰਦੀ ਸੀ ਉਹਦੇ 'ਚ ਰਹਿੰਦਾ। ਹਾਂਜੀ ਹਾਂਜੀ, ਆ ਬੈਠ ਉੱਥੇ ਚੱਲਦੇ। ਅੱਛਾ, ਉਹਦੇ 'ਚ ਉਹ ਰਹਿੰਦਾ ਸੀ, ਆਹ ਜਿਹੜਾ ਸੋਫਾ ਹੈ ਇਹਦੇ ਵਿੱਚੋਂ ਅਸੀਂ ਉਹਨਾਂ ਨੂੰ ਰਸਤਾ ਦਿੱਤਾ, ਉਹ ਬਾਲੀਆਂ ਦੇ ਸਲੀਖ ਸਲਾਖਾਂ ਸਨ ਨਾ, ਹਾਂਜੀ, ਉਹਨਾਂ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਨ ਉਹਨਾਂ ਨੂੰ ਦੇ ਦਿੱਤੀਆਂ। ਅੱਛਾ ਅੱਛਾ, ਉਹਨਾਂ ਨੇ ਸਾਨੂੰ ਰਸਤੇ 'ਚ ਜਾਣ ਲਈ ਕਿੰਨਾ ਸਾਰਾ ਦੇਸੀ ਘਿਓ ਹੋ ਦਿੱਤਾ। ਅੱਛਾ ਅੱਛਾ, ਸਹੀ ਉਹ ਫਿਰ ਉੱਥੋਂ ਜਦੋਂ ਉੱਥੋਂ ਕੁਛ ਦੇਰ ਵੇਟ ਕਰਕੇ ਸਾਨੂੰ ਪਤਾ ਲੱਗਾ ਵੀ ਹੁਣ ਕੈਂਪ ਜਿਹੜਾ ਹੈ ਕੈਂਪ ਬਣਨਾ ਖਾਲਸਾ ਕਾਲਜ ਅੰਮ੍ਰਿਤਸਰ ਕੈਂਪ ਬਣ ਗਿਆ, ਉੱਥੇ ਅਸੀਂ ਇਹ ਪਿੰਡਾਂ ਦੇ ਵੱਡੇ ਕੈਂਪਾਂ ਦੇ ਵਿੱਚੋਂ ਉੱਥੇ ਇਕੱਠੇ ਹੋਏ, ਉੱਥੇ ਜਦੋਂ ਸਾਨੂੰ ਕੋਈ ਗਾਰਡ ਮਿਲੀ ਉਹ ਨਾਲ ਲੈ ਕੇ ਅਸੀਂ ਉਦੋਂ ਇੰਡੀਆ ਨੂੰ ਹੀਰਾਂ ਪਾ ਦਿੱਤੀ। ਅੱਛਾ, ਕਿਹੜੇ ਰਸਤੇ ਗਏ ਤੁਸੀਂ? ਉਹ ਆਹ ਜਿਹੜਾ ਜੜਾਂ ਵਾਲਾ ਅਤੇ ਅਗਾਂਹ ਕਰਕੇ ਫਿਰ ਲਾਹੌਰ, ਜਿਹੜੀ ਲਾਹੌਰ ਅਸੀਂ ਨਹੀਂ ਗਏ ਕਿਉਂਕਿ ਲਾਹੌਰ ਬੜਾ ਖਤਰਨਾਕ। ਅੱਛਾ, ਬਾਹਰ ਆਏ ਪਿੰਡ ਵੱਲ ਦੀ ਅਸੀਂ ਗਏ ਹਾਂ, ਬੱਲੋ ਕੀ ਵੱਲ। ਅੱਛਾ ਅੱਛਾ, ਤੁਸੀਂ ਹੈਡ ਬੱਲੋ ਕੀ ਫਿਰ ਗੰਡਾ ਸਿੰਘ ਬਾਰਡਰ ਦੇ ਰਾਹੀਂ ਉੱਧਰ ਗਏ ਹਾਂ। ਅੱਛਾ ਅੱਛਾ, ਇੱਥੇ ਅਸੀਂ 19 ਦਿਨ ਰੁਕ ਗਏ ਸਨ। ਅੱਛਾ ਅੱਛਾ, ਇੱਕ ਸਾਡੇ ਨਾਲ ਬਲੋਚ ਗਾਰਡ ਸੀ, ਬਲੋਚ ਰੈਜੀਮੈਂਟ, ਬਲੋਚ ਰੈਜੀਮੈਂਟ ਪੈਰਾਮਿਲਟਰੀ ਜਿਹਾ ਸੀ।
ਅੱਛਾ ਫਿਰ ਪੜ੍ਹਾਈ ਚੱਲਦੇ ਚੱਲਦੇ ਤੁਸੀਂ ਫਿਰ ਅੱਗੇ ਕਿਹੜੇ ਸੰਨ ਦੇ ਵਿੱਚ ਤੁਸੀਂ ਪੀ ਐੱਚ ਡੀ ਕੀਤੀ? ਮੈਂ ਪਹਿਲਾਂ ਪੰਜਾਬ ਯੂਨੀਵਰਸਿਟੀ 'ਚ ਫਿਜ਼ਿਕਸ ਆਨਰ ਸਕੂਲ ਦੇ ਵਿੱਚ ਜੀ ਜੀ ਉੱਥੇ ਮੈਂ ਆਪਣੀ ਬੀ ਐੱਸ ਸੀ ਆਨਰ ਸਕੂਲ ਐੱਮ ਐੱਸ ਸੀ ਆਨਰ ਸਕੂਲ ਕਰ ਲਿਆ। ਉੱਥੇ ਮੈਂ ਕੋਈ ਥੋੜ੍ਹਾ ਜਿਹਾ ਕੰਮ ਕੀਤਾ ਸੀ ਸਰ, ਸਾਇੰਸ ਕਾਂਗਰਸ ਦੇ ਉੱਤੇ ਦਿੱਲੀ ਮੈਂ ਗਿਆ, ਉੱਥੇ ਮੈਨੂੰ ਕੈਨੇਡਾ ਤੋਂ ਆਏ ਬੰਦੇ ਪ੍ਰੋਫੈਸਰ ਲੋਕ ਮਿਲ ਗਏ, ਉਹਨਾਂ ਨੇ ਮੈਨੂੰ ਆਫਰ ਕੀਤੀ ਕਿ ਅਸੀਂ ਤੈਨੂੰ ਲੈ ਜਾਂਦੇ ਹਾਂ। ਉਹਨਾਂ ਨੇ ਫਿਰ ਮੈਨੂੰ ਸਾਰਾ ਕੁਛ ਦਿੱਤਾ ਅਤੇ ਫਿਰ ਜਿਹੜਾ ਕਿਰਾਇਆ ਸੀ ਉਹ ਬੜਾ ਮੁਸ਼ਕਿਲ ਬਣਿਆ, 4-5 ਹਜ਼ਾਰ ਰੁਪਈਆ ਉਹਨਾਂ ਦਿਨੀ ਇਕੱਠਾ ਕਰਨਾ ਹੁੰਦਾ ਸੀ ਪੈਸੇ ਜਿਹੜੇ, ਉਹ ਕਿਸੇ ਤਰ੍ਹਾਂ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਦੀ ਮਦਦ ਨਾਲ ਹੋ ਗਿਆ। ਸਾਡੇ ਵੱਡੇ ਕਤਨ ਕਰਦੇ ਸੀ ਕਿ ਜਿੱਥੇ ਬੰਦੇ ਦੀ ਚੁਣੀ ਜੁੜੀ ਹੁੰਦੀ ਹੈ ਨਾ ਉਹ ਉੱਥੋਂ ਖਿੱਚ ਪੈਂਦੀ ਹੈ। ਠੀਕ ਹੈ, ਦੇਖੋ ਤੁਸੀਂ ਇੱਥੋਂ ਉਜੜ ਕੇ ਇੰਡੀਆ ਚਲੇ ਗਏ ਔਰ ਤਕਦੀਰ ਤੁਹਾਨੂੰ ਚੁੱਕ ਕੇ ਕੈਨੇਡਾ ਲੈ ਗਈ, ਲੇਕਿਨ ਫਿਰ ਵੀ ਜਿਹੜੀਆਂ ਸਾਡੀਆਂ ਪੁਰਾਣੀਆਂ ਯਾਦਾਂ ਨੇ, ਜਿਹੜੇ ਇਤਿਹਾਸ ਨੇ, ਜਿੱਥੋਂ ਅਸੀਂ ਜੁੜੇ ਹੋਏ ਹਾਂ, ਉੱਧਰੋਂ ਇੱਕ ਖਿੱਚ ਪੈਂਦੀ ਹੈ ਔਰ ਉਹੀ ਖਿੱਚ ਅੱਜ ਬਜ਼ੁਰਗਾਂ ਨੂੰ, ਬਾਬਾ ਜੀ ਨੂੰ, ਸਾਡੇ ਵੱਡਿਆਂ ਨੂੰ ਅੱਜ ਇੱਥੇ ਲੈ ਕੇ ਆਈ, ਆਪਣੇ ਘਰ ਲੈ ਕੇ ਆਈ। 71 ਸਾਲਾਂ ਬਾਅਦ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਚੀਜ਼ਾਂ ਕੈਮਰੇ ਵਿੱਚ ਨਹੀਂ ਬੰਦ ਹੋ ਸਕਦੀਆਂ, ਲੇਕਿਨ ਇਹਦੇ ਬਾਵਜੂਦ ਇੱਕ ਕੋਸ਼ਿਸ਼ ਕੀਤੀ ਜਾਂਦੀ ਹੈ ਇੱਕ ਆਪਣੇ ਵੱਲੋਂ ਪੰਜਾਬੀ ਲਹਿਰ ਦੀ ਟੀਮ ਵੱਲੋਂ ਕਿ ਇਸ ਤਰ੍ਹਾਂ ਦੀ ਕਹਾਣੀਆਂ ਜੋ ਬਜ਼ੁਰਗ 71 ਸਾਲਾਂ ਤੋਂ ਬਾਅਦ ਆਪਣੇ ਪਿੰਡ ਦੀ ਤਾਂਘ ਲੈ ਕੇ ਇੱਥੇ ਆਉਂਦੇ ਹਨ ਔਰ ਉਹਨਾਂ ਨਾਲ ਇਹਨਾਂ ਗੱਲਾਂ ਰਾਹੀਂ, ਇਹਨਾਂ ਗੱਲਾਂ ਦਾ ਮਕਸਦ ਜਿਹੜਾ ਹੈ ਉਹ ਇਹੀ ਹੁੰਦਾ ਹੈ ਕਿ ਜਿਹੜੇ ਸਾਡੇ ਵੇਖਣ ਵਾਲੇ ਸਰੋਤ ਹੈ ਉਹਨਾਂ ਤੱਕ ਅਸਲ ਗੱਲ ਪਹੁੰਚਾਈ ਜਾਏ ਕਿ 1947 ਤੋਂ ਪਹਿਲੇ ਜਦੋਂ ਅਸੀਂ ਇੱਥੇ ਵੱਸਦੇ ਸਾਂ ਜਾਂ ਸਾਡੇ ਬਜ਼ੁਰਗ ਇੱਥੇ ਵੱਸਦੇ ਸੀ, ਉਹਨਾਂ ਦਾ ਲੋਕਾਂ ਨਾਲ ਵਿਵਹਾਰ, ਵਿਵਹਾਰ ਬਿਨਾਂ ਕਿਸੇ ਮਜ਼ਹਬ, ਬਿਨਾਂ ਕਿਸੇ ਜ਼ਾਤ, ਆਪਸ ਦੇ ਵਿੱਚ ਏਕਤਾ ਇਤਫਾਕ ਰਾਹੀਂ ਹੁੰਦਾ ਸੀ ਔਰ ਬੜੇ ਹੀ ਤਰੀਕੇ ਨਾਲ ਸਾਡੇ ਪੰਜਾਬੀਆਂ ਦੇ ਵਿਚਕਾਰ ਮਜ਼ਹਬ ਦੇ ਨਾਮ ਉੱਪਰ, ਕਿਉਂਕਿ ਬਾਕੀ ਤਾਂ ਕਿਸੇ ਰਾਹੀਂ ਅਸੀਂ ਤਾਂ ਜੁਦਾ ਹੋ ਹੀ ਨਹੀਂ ਸਕਦੇ ਸੀ, ਮਜ਼ਹਬ ਦੇ ਨਾਮ ਉੱਪਰ ਸਾਨੂੰ ਸਾਡੇ ਵਿੱਚ ਵੰਡੀਆਂ ਪਾ ਦਿੱਤੀਆਂ ਗਈਆਂ। ਸਾਡੇ ਆਪਸ ਦੇ ਵਿੱਚ ਮੁਹੱਬਤ ਦੇ ਕਾਰਨ ਹਜ਼ਾਰਾਂ ਨੇ, ਨਫ਼ਰਤ ਦਾ ਕਾਰਨ ਸ਼ਾਇਦ ਇੱਕ ਹੀ ਹੋਵੇ ਕਿ ਲੋਕਾਂ ਦੀਆਂ ਗੋਲੀਆਂ, ਬੰਦੂਕਾਂ, ਟੈਂਕ ਵਿਖਦੇ ਨੇ ਔਰ ਇਸੇ ਹੀ ਮੁਹੱਬਤ ਲਈ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਕਹਾਣੀਆਂ ਰੂਬਰੂ ਕਰਦੇ ਹਾਂ। ਸਾਨੂੰ ਸਾਡੇ ਅਗਲੇ ਪ੍ਰੋਗਰਾਮ 'ਤੇ ਇਜਾਜ਼ਤ ਦਿਓ, ਤੁਹਾਨੂੰ ਮਿਲਦੇ ਹਾਂ ਇੱਕ ਹੋਰ ਕਹਾਣੀ, ਇੱਕ ਹੋਰ ਪਿਆਰ ਮੁਹੱਬਤ ਦੀ ਦਾਸਤਾਨ ਦੇ ਨਾਲ ਮਿਲਦੇ ਹਾਂ ਅਗਲੇ ਪ੍ਰੋਗਰਾਮ 'ਚ। ਰੱਬ ਰੱਖ।
ਵੀਡੀਓ ਦੇਖ ਕੇ ਬਹੁਤ ਵਧੀਆ ਲੱਗਾ। ਮਤਲਬ 17 ਸਾਲ ਤੱਕ ਦੀ ਉਮਰ ਤੱਕ ਇੱਥੇ ਰਹੇ ਨੇ, ਉਹਨਾਂ ਨੂੰ ਉਰਦੂ ਵੀ ਚੰਗੀ ਤਰ੍ਹਾਂ ਆਉਂਦੀ ਹੈ, ਉਰਦੂ ਪੜ੍ਹਦੇ ਪਏ ਨੇ ਆਖਰ 'ਚ, ਅਤੇ ਕਿੰਨੀ ਉਹਨਾਂ ਦੀ ਯਾਦਾਸ਼ ਤੇਜ਼, ਉਹਨਾਂ ਨੇ ਹਰ ਇੱਕ ਗੱਲ ਡਿਟੇਲ 'ਚ ਦੱਸੀ ਕਿੱਦਾਂ ਕਿੱਦਾਂ ਉੱਥੇ ਰਹਿੰਦੇ ਸੀ, ਕਿਹੜੇ ਕਿਹੜੇ ਉਹਨਾਂ ਦੇ ਦੋਸਤ ਸੀ, ਦੋਸਤ ਦੇ ਅੱਗੋਂ ਨਾਮ ਵੀ ਯਾਦ ਨੇ ਉਹਨਾਂ ਨੂੰ। ਉਹਨਾਂ ਨੂੰ ਇਹ ਵੀ ਯਾਦ ਆ ਕਿ ਜਦੋਂ ਤੁਰਨ ਲੱਗੇ ਸੀਗੇ ਕਿਹੜਾ ਕਿਹੜਾ ਸਮਾਨ ਲਿਆ, ਕਿਹੜਾ ਉਹਨਾਂ ਨੇ ਆਪਣੇ ਗੁਆਂਢੀਆਂ ਨੂੰ ਦਿੱਤਾ, ਫਿਰ ਗੁਆਂਢੀਆਂ ਨੂੰ ਘਿਓ ਵੀ ਦਿੱਤਾ ਜਾਣ ਵਾਸਤੇ, ਉਹਨਾਂ ਨੇ ਜਿਹੜੇ ਬਲਦ ਸੀਗੇ ਜੋੜੇ ਬਲਦਾਂ ਵਾਸਤੇ ਗੁੜ ਸ਼ੱਕਰ ਜੋ ਵੀ ਤਿਆਰ ਕੀਤਾ, ਹੈ ਨਾ, ਖਾਣ ਪੀਣ ਦਾ ਸਮਾਨ, ਮਤਲਬ ਕਿ ਡਿਟੇਲ 'ਚ ਜ਼ਿਆਦਾ ਗੱਡੇ 'ਤੇ ਗਏ ਨੇ, ਗੱਡਾ ਕਿੰਨਾ ਕੋ ਲਿਆ, ਕਿੰਨੇ ਦਾ ਲਿਆ, ਫਿਰ ਕਿਹੜੇ ਰਸਤੇ ਤੋਂ ਗਏ ਨੇ, ਕਿੱਥੇ ਕੈਂਪ ਲੱਗਾ ਸੀਗਾ, ਮਤਲਬ ਇੰਨੀ ਉਮਰ ਹੋਣ ਦੇ ਬਾਵਜੂਦ ਵੀ 72 ਸਾਲ ਪੁਰਾਣੀਆਂ ਗੱਲਾਂ ਉਹਨਾਂ ਨੂੰ ਸਾਰੀਆਂ ਬਰੀਕੀ ਨਾਲ ਯਾਦ ਨੇ, ਅਤੇ ਕਿੰਨੇ ਖੁਸ਼ ਹੁੰਦੇ ਨੇ ਜਦੋਂ ਆਪਣੇ ਉਹ ਚਵਾਰੇ ਉੱਤੇ ਚੜ੍ਹ ਕੇ ਇੱਦਾਂ ਖੜ੍ਹ ਕੇ ਦੇਖ ਰਹੇ ਸੀ, ਸੋਚ ਰਹੇ ਸੀ ਨਾ, ਫੀਲ ਕਰ ਰਹੇ ਸੀਗੇ। ਬਹੁਤ ਜ਼ਿਆਦਾ ਮਤਲਬ ਇੰਟਰਸਟਿੰਗ ਵੀਡੀਓ ਸੀਗੀ, ਬੜੇ ਪਿਆਰ ਨਾਲ ਦੇਖਣ ਵਾਲੀ ਵੀਡੀਓ ਆ, ਅਤੇ ਜਿਨ੍ਹਾਂ ਨੂੰ ਪਸੰਦ ਆਈ ਵੀਡੀਓ ਉਹ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ, ਜਿਨ੍ਹਾਂ ਨੇ ਆਖਰ ਤੱਕ ਵੀਡੀਓ ਦੇਖੀ ਆ ਉਹ ਨਵੇਂ ਨੇ ਸਾਡੇ ਚੈਨਲ 'ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਇਹਦੇ ਨਾਲ ਦੀਆਂ ਹੋਰ ਵੀਡੀਓ ਲੈ ਕੇ ਆਈਏ, ਕਿਉਂਕਿ ਮੈਨੂੰ ਪਰਸਨਲੀ ਬਹੁਤ ਪਸੰਦ ਆਈਆਂ ਇਹ ਵੀਡੀਓ, ਕਿਉਂਕਿ ਇੱਕ ਤਾਂ ਇਹ ਜੀ ਮੈਨੂੰ ਖਤਮ ਕਰਦੀ ਹੈ ਜੀ ਵੀਡੀਓ, ਜਦੋਂ ਆਪਾਂ ਵੀਡੀਓ ਦੇਖਦੇ ਹਾਂ ਪਾਕਿਸਤਾਨ 'ਚ ਸਾਡੀ ਆਓ ਭਗਤ ਕਿੰਨੀ ਕਰਦੇ ਨੇ ਮੁਸਲਿਮ ਵੀਰ, ਹੈ ਨਾ, ਅਤੇ ਜਦੋਂ ਕੋਈ ਮੁਸਲਿਮ ਵੀਰ ਇੱਧਰ ਆਉਂਦਾ ਤਾਂ ਸਿੱਖ ਵੀਰ ਉਹਨਾਂ ਦਾ ਬਹੁਤ ਮਾਣ ਸਤਿਕਾਰ ਕਰਦੇ ਨੇ, ਅਤੇ ਇਹ ਦੂਰੀਆਂ ਮਿਟਾਉਂਦੀ ਇਹ ਵੀਡੀਓ ਇੱਦਾਂ ਦੀਆਂ, ਸੋ ਵਧੀਆ ਲੱਗਦੀ, ਇੰਟਰਸਟਿੰਗ ਲੱਗਦੀ ਵੀਡੀਓ, ਅਤੇ ਕੋਸ਼ਿਸ਼ ਕਰਾਂਗੇ ਇੱਕ ਹੋਰ ਇਹਦੇ ਨਾਲ ਦੀ ਵੀਡੀਓ ਆਪਾਂ ਲੈ ਕੇ ਆਈਏ। ਬਾਕੀ ਜੇ ਤੁਹਾਨੂੰ ਕੋਈ ਹੋਰ ਵੀਡੀਓ ਪਸੰਦ ਹੈਗੀ ਇੱਦਾਂ ਦੀ ਇਹਦੇ ਨਾਲ ਰਿਲੇਟਡ, ਉਹ ਤੁਸੀਂ ਸਾਨੂੰ ਲਿੰਕ ਸੈਂਡ ਕਰ ਸਕਦੇ ਹੋ, ਅਸੀਂ ਉਹਦੇ ਉੱਤੇ ਵੀ ਲੈ ਕੇ ਆਵਾਂਗੇ ਰਿਐਕਸ਼ਨ ਵੀਡੀਓ। ਸੋ ਅੱਜ ਲਈ ਇੰਨਾ ਜੀ ਦੋਸਤੋ, ਫਿਰ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਾਲ।